तरिए गुर विचार नानक बेड़ी सचती तरिए गुर विचार जो भी असी देख रहे हैं ये सब कुछ चलाए मान है बिन सनार है। इस करके मन की मत त्याग मेरे आ मना भैड़ी मत त्याग दे और अज तो समझ लै भी गुर की सेवा शब्द विचार जिमें गुरद्वारे आके झाड़ू फेर देना बहुकर साफ कर दें दी सब कुछ कभी अपने मन विच ज्ञान का झाड़ू भी फेर ते विकारा नू बाहर कढ दे जिमें तू लंगर हाल विच जा के बर्तना की सेवा कर दें जूठ साफ करके बर्तना नू साफ कर देना कभी मन चो विकारा की जूठ नू भी धोण का यतन कर कि तेरा जोर भांडिया ते ना होवे असे मन नू भी मांझ लै इस मन नू भी साफ कर। इस करके गुरु द्वारे होए सोझी पाए सी एत द्वारे धोए हशा होए सी मैले हशे का विचार आप वरताए सी मत को जाने जाए अगे पाए सी। इस करके गुरु दे द्वारा होके अपनी जिंदगी ज्यों ते अपने मन नू साफ कर ले मिठा करके खाया कौड़ा उपजिया साध सतगुरु गुरु अर्जन साहब महाराज सच्चे पातशाह कहिंदे मिठा करके खाया कौड़ा उपजिया साध। कई पदार्थ ने ना अज असी अज मिठे समझ के खा रहे हैं पर उन्हां दा जिहड़ा रिजल्ट है उन्हां दा जिहड़ा नतीजा है वह बड़ा कौड़ा है। निमख काम स्वाद कारण कोट दिनस दुख पावे। अज डॉक्टर कह रहे ने पर स्त्री जां पुरश दा संग करन दे नाल एड्स वर्गियां भयानक बीमारियां हुंदियां ने ते साढ़े सतगुरु ने ते अज तो 550 साल पहले ही कह दिता गुरु नानक साहब ने और गुरु गोबिंद सिंह साहब ने केसगढ़ साहब की धरती से 1699 कह दिता भी सिखा पर इसत्री जां पर पुरश दा संग करन नाल बज्जर करैत हुंदी है सिख सिख नहीं रह जांदा। मिठा करके खाया जिन्हां नूं अज असीं मिठे समझ के पदार्थां नूं खा रहे हैं कौड़ा उपजिया साध पर स्वाद उन्हां दा बहुत कौड़ा है। एड्स वर्गियां बीमारियां फिर शूगर वर्गियां बीमारियां मिठा करके खांदा बंदा मिठे पदार्थां नूं पर शूगर वर्गियां बीमारियां जन्म लैंदियां ने। मिठा करके खाया कौड़ा उपजिया साध सतगुरु की पावन बाणी का बचन है कहिंदे बहु साधों दुख प्राप्त होवै भोगों रोग सो अंत बिगोवै। बहुते स्वादा तो दुख उपजदे ने बहुते स्वादा तो दुख बहु साधों दुख प्राप्त होवै। फिर कहिंदे भोगों रोग जिहड़े बहुते पदार्थां दे भोग बंदा भोगदा है भोगों रोग उस रोग प्रगट हुंदे ने सो अंत बिगोवै। अंत नूं बंदा उन्हां रोगां दे विच खत्म हो जांदा है। अज जिहड़े पदार्थां नूं असीं उह भावें विशे विकार ने काम क्रोध लोभ मोह हंकार है जिन्हां नूं अज असीं थोड़ चिरा सुख समझ के भोग रहे हाँ फिर उही साडे रोगां दा कारण बणदे ने। अज जो मिठे विकार सानूं जापदे ने पर उन्हां दा नतीजा रिजल्ट बहुत कौड़ा है। पाई मीत सुरद किए बिखिया रचिया बाद गुरु अर्जन साहब महाराज कहिंदे भाई भरा मीत मित्र सुरद सुरद का अर्थ है नज़दीकी मित्र बहुता प्यारा बंदे का। भाई मीत सुरद किए बिखिया बिखिया का अर्थ है जहर रचिया बाद बाद का अर्थ है वाद विवाद लड़ाई झगड़ा। जो बंदा इस संसार दे अंदर अपने भरा मित्र सके संबंधियों के द्वारा माया जोड़ रहा है
ਔਰ ਉਹੀ ਮਾਇਆ ਕਈ ਵਾਰੀ ਵਾਦ ਵਿਵਾਦ ਅਤੇ ਲੜਾਈ ਝਗੜੇ ਦਾ ਕਾਰਨ ਬਣਦੀ ਹੈ। ਜਾਂਦੇ ਬਿਲ ਮਨਾ ਹੋਵਈ ਬਿਣ ਨਾਵੈ ਬਿਸਮਾਦ। ਸਤਿਗੁਰੂ ਕਹਿੰਦੇ ਜਾਂਦੇ ਬਿਲਮ ਨਾ ਹੋਵੇ। ਬਿਲਮ ਦਾ ਅਰਥ ਹੁੰਦਾ ਬਹੁਤੀ ਦੇਰੀ ਨਹੀਂ ਲੱਗਦੀ। ਇਹ ਮਾਇਆ ਨੂੰ ਜਾਂਦੇ ਆ ਨਾ, ਬਹੁਤਾ ਸਮਾਂ ਨਹੀਂ ਲੱਗਦਾ। ਵਿਣ ਨਾਵੈ, ਨਾਮ ਤੋਂ ਬਿਨਾਂ ਬਿਸਮਾਦ, ਇਹੀ ਅਸਚਰਜ ਗੱਲ ਹੈ। ਅਸਲ ਦੇ ਵਿੱਚ ਇਹੀ ਅਸਚਰਜ ਕੌਤਕ ਹੈ ਵੀ ਨਾਮ ਤੋਂ ਬਿਨਾਂ ਜੋ ਵੀ ਹੈ ਉਹਨੂੰ ਵਿਣਸਦਿਆਂ ਬਹੁਤਾ ਸਮਾਂ ਨਹੀਂ ਲੱਗਦਾ, ਬਹੁਤੀ ਦੇਰੀ ਨਹੀਂ ਲੱਗਦੀ। ਸਤਿਗੁਰੂ ਕਹਿੰਦੇ ਜਾਂਦੇ ਬਿਲਮ ਨਾ ਹੋਵੇ। ਇਹ ਜਾਂਦਿਆਂ ਮਾਇਆ ਬਹੁਤਾ ਸਮਾਂ ਨਹੀਂ ਲਾਉਂਦੀ। ਵਿਣ ਨਾਵੈ ਬਿਸਮਾਦ, ਇਹੀ ਅਸਚਰਜ ਖੇਡ ਹੈ ਵੀ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ, ਸਭ ਕੁਝ। ਸਤਿਗੁਰੂ ਨੇ ਗੱਲ ਕਰ ਦਿੱਤੀ ਵੀ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਧ, ਭਾਈ ਮੀਤ ਸੁਰਦ ਕੀਏ ਵਿਖਿਆ ਰਚਿਆ ਬਾਦ। ਜਾਂਦੇ ਬਿਲਮ ਨਾ ਹੋਵੇ, ਵਿਣ ਨਾਵੈ ਬਿਸਮਾਦ। ਜਦੋਂ ਅਸੀਂ ਸੁਖਮਨੀ ਸਾਹਿਬ ਬਾਣੀ ਪੜ੍ਹਦੇ ਹਾਂ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੁਖਮਨੀ ਸਾਹਿਬ ਬਾਣੀ 'ਚ ਪੰਜ ਰਿਸ਼ਤੇਦਾਰਾਂ ਦਾ ਜ਼ਿਕਰ ਕੀਤਾ। ਜਦੋਂ ਦੁੱਖ ਹੁੰਦਾ ਨਾ ਬੰਦੇ ਨੂੰ, ਉਹਨਾਂ ਪੰਜਾਂ ਦੇ ਵਿੱਚੋਂ ਝੱਟ ਕੋਈ ਨਾ ਕੋਈ ਪਹੁੰਚਦਾ। ਅੱਜ ਦੇ ਸਮੇਂ 'ਚ ਕਿਤੇ ਦੁੱਖ ਦਾ ਸਮਾਂ ਹੋਵੇ, ਪਿਤਾ ਨੇੜੇ ਨਹੀਂ ਤਾਂ ਉਹ ਪੁੱਤਰ ਨੂੰ ਫੋਨ ਕਰਦਾ ਵੀ ਪੁੱਤਰਾ ਤੂੰ ਜਾ ਛੇਤੀ ਛੇਤੀ, ਭਰਾ ਨੇੜੇ ਆ ਜਾਂਦਾ। ਮਾਂ ਨਹੀਂ ਤਾਂ ਉਹ ਪਿਤਾ ਨੂੰ ਫੋਨ ਕਰਦੀ ਜੀ ਤੁਸੀਂ ਪਹੁੰਚੋ ਛੇਤੀ। ਜੇ ਕੋਈ ਨਾ ਹੋਵੇ ਤਾਂ ਫਿਰ ਉਹਦੇ ਮਿੱਤਰ ਨੂੰ ਫੋਨ ਕੀਤਾ ਜਾਂਦਾ ਵੀ ਜਾ ਤੂੰ ਛੇਤੀ ਛੇਤੀ ਮਦਦ ਕਰ ਉਹਦੀ, ਜਾ ਕੇ ਬੜਾ ਔਖਾ ਹੀ। ਸਤਿਗੁਰੂ ਨੇ ਪੰਜ ਰਿਸ਼ਤੇਦਾਰਾਂ ਦਾ ਜ਼ਿਕਰ ਕੀਤਾ ਹੈ, ਪੰਜਾਂ ਦਾ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਪੰਜੇ ਰਿਸ਼ਤੇਦਾਰਾਂ ਦਾ ਜਦੋਂ ਜ਼ਿਕਰ ਕਰਦੇ ਨਾ, ਕਹਿੰਦੇ ਜਹਿ ਮਾਤ ਪਿਤਾ, ਮਾਤਾ ਅਤੇ ਪਿਤਾ, ਸੁੱਤ ਪੁੱਤਰ, ਮਾਤ ਪਿਤਾ ਸੁੱਤ ਮੀਤ ਮਿੱਤਰ, ਨਾ ਭਾਈ ਭਰਾ। ਜਿੱਥੇ ਮਾਤਾ ਪਿਤਾ ਪੁੱਤਰ ਭਰਾ ਮਿੱਤਰ ਸਹਾਈ ਨਹੀਂ ਹੋਣਗੇ, ਉੱਥੇ ਸਹਾਈ ਕੀ ਹੋਵੇਗਾ? ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਉੱਥੇ ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਸਹਾਈ ਹੋਵੇਗਾ, ਅਤੇ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦਿਸੈ ਸੋ ਬਿਣਸਣ ਮਨ ਕੀ ਮਤ ਤਿਆਗ ਰਹਾਉ। ਜਿਉਂ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਪੰਕਤੀ ਦੇ ਵਿੱਚ ਕੁੱਤੇ ਦੀ ਉਦਾਹਰਨ ਦਿੱਤੀ, ਕੁੱਤੇ ਦੀ। ਵੇਖੋ ਗੁਰਬਾਣੀ 'ਚ ਜਦੋਂ ਸਤਿਗੁਰੂ ਨੇ ਗੱਲ ਕੀਤੀ ਨਾ ਬੰਦੇ ਨੂੰ, ਕਹਿੰਦੇ ਬੰਦਿਆ ਤੂੰ ਰਾਜਾ ਹੈ, ਤੂੰ 84 ਲੱਖ ਜੂਨਾਂ ਦਾ ਰਾਜਾ ਹੈ, ਤੈਨੂੰ ਸ੍ਰੇਸ਼ਟ ਪਦਵੀ ਮਿਲੀ ਹੈ। 84 ਲੱਖ ਜੂਨ ਉਪਾਈ ਮਾਨਸ ਕਹੋ ਪ੍ਰਭ ਦੀ ਵਡਿਆਈ, ਦੀ ਵਡਿਆਈ ਵੀ ਤੈਨੂੰ ਵਡਿਆਈ ਮਿਲੀ ਹੈ। ਪਰ ਇਸ ਰਾਜੇ ਨੂੰ, ਸ੍ਰੇਸ਼ਟ ਜੂਨੀ ਦੇ ਸਰਦਾਰ ਨੂੰ, ਜਿਹਨੂੰ ਸਤਿਗੁਰੂ ਨੇ ਗੁਰਬਾਣੀ 'ਚ ਸਰਦਾਰ ਆਖਿਆ, ਉਹਨੂੰ ਸਤਿਗੁਰੂ ਸਮਝਾਉਂਦੇ ਕਾਵਾਂ ਦੀਆਂ ਉਦਾਹਰਨਾਂ ਦੇ ਕੇ, ਕੁੱਤਿਆਂ ਦੀਆਂ ਉਦਾਹਰਨਾਂ ਦੇ ਕੇ, ਸੂਰਾਂ ਦੀਆਂ, ਪਸ਼ੂਆਂ, ਪੰਛੀਆਂ, ਜਾਨਵਰਾਂ ਦੀਆਂ ਉਦਾਹਰਨਾਂ ਦੇ ਕੇ ਸਤਿਗੁਰੂ ਨੇ ਇਸ ਸਰਦਾਰ ਨੂੰ ਸਮਝਾਇਆ। ਉਦਾਹਰਨ ਦਿੱਤੀ ਸਤਿਗੁਰੂ ਨੇ ਕੁੱਤੇ ਦੀ। ਗੁਰਬਾਣੀ ਅੰਦਰ ਦੋ ਪ੍ਰਕਾਰ ਦੇ ਕੁੱਤਿਆਂ ਦਾ ਜ਼ਿਕਰ ਹੈ, ਦੋ ਪ੍ਰਕਾਰ ਦੇ ਕੁੱਤੇ, ਇੱਕ ਪਾਲਤੂ ਕੁੱਤਾ ਅਤੇ ਦੂਜਾ ਅਵਾਰਾ ਕੁੱਤਾ। ਸਤਿਗੁਰੂ ਕਹਿੰਦੇ ਸਿੱਖਾ ਤੂੰ ਸਿੱਖਣਾ ਨਾ, ਅਤੇ ਸਿੱਖ ਕੁੱਤੇ ਤੋਂ ਵੀ ਸਕਦਾ। ਸਤਿਗੁਰੂ ਕੁੱਤੇ ਤੋਂ ਕਿਵੇਂ? ਜਦੋਂ ਅਸੀਂ ਕਿਤੇ ਘਰ 'ਚ ਅਖੰਡ ਪਾਠ ਸਾਹਿਬ ਰਖਾਇਆ ਹੋਵੇ, ਭਾਈ ਸਾਹਿਬ ਨੂੰ ਹੋ ਗਏ ਹੁਣ 47-48 ਘੰਟੇ ਪਾਠ ਕਰਦੇ ਹਾਂ, ਹਰੇਕ ਪਰਿਵਾਰ ਦਾ ਇਹ ਵਿਸ਼ਵਾਸ ਹੁੰਦਾ ਵੀ ਬਾਕੀ ਭਾਵੇਂ ਬਾਣੀ ਸੁਣੀਏ ਭਾਵੇਂ ਨਾ ਸੁਣੀਏ, ਆਖੀ ਦਾ ਭਾਈ ਸਾਹਿਬ ਭੋਗ ਦੇ ਸਲੋਕ ਕਦੋਂ ਕੁ ਸ਼ੁਰੂ ਹੁੰਦੇ ਨੇ? ਫਿਰ ਪਿੰਡਾਂ ਦੇ ਪਾਠੀ ਉੱਚੀਆਂ ਏਕਾਂ ਲਾ ਕੇ ਬੜੀ ਸੁਰੀਲੀ ਆਵਾਜ਼ ਦੇ ਵਿੱਚ ਭੋਗ ਦੇ ਸਲੋਕ ਪੜ੍ਹਦੇ, ਅਤੇ ਉਹਨਾਂ ਭੋਗ ਦੇ ਸਲੋਕਾਂ ਦੇ ਵਿੱਚ ਮੇਰੇ 9ਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਬੜਾ ਪਿਆਰਾ ਸਿਧਾਂਤ ਦਿੱਤਾ। ਸਤਿਗੁਰੂ ਕਹਿੰਦੇ ਸਿੱਖਾ ਤੂੰ ਸਿੱਖਣਾ, ਅਤੇ ਸਿੱਖ ਇੱਕ ਕੁੱਤੇ ਤੋਂ। ਸਤਿਗੁਰੂ ਕਿਹੜੇ ਤੋਂ? ਅਵਾਰਾ ਤੋਂ? ਕਹਿੰਦੇ ਨਹੀਂ, ਅਵਾਰਾ ਤੋਂ ਨਹੀਂ।
ਸਿੱਖ ਤੂੰ ਵਫਾਦਾਰ ਤੋਂ ਸੁਆਮੀ ਕੋ ਗ੍ਰਹਿ ਜਿਉਂ ਸਦਾ ਸੁਆਨ ਤਜਤ ਨਹੀਂ ਨਿਤ ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ ਸਤਿਗੁਰੂ ਕਹਿੰਦੇ ਸੁਆਮੀ ਕੋ ਗ੍ਰਹਿ ਜਿਉਂ ਸਦਾ ਜਿਵੇਂ ਆਪਣੇ ਮਾਲਕ ਦਾ ਦਰ ਦਰਵਾਜ਼ਾ ਇੱਕ ਪਾਲਤੂ ਕੁੱਤਾ ਨਹੀਂ ਛੱਡਦਾ ਸੁਆਮੀ ਕੋ ਗ੍ਰਹਿ ਜਿਉਂ ਸਦਾ ਸੁਆਨ ਤਜਤ ਨਹੀਂ ਨਿਤ ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ ਸਿੱਖਾ ਸਿੱਖਣਾ ਤੇ ਸਿੱਖ ਪਾਲਤੂ ਕੁੱਤੇ ਤੋਂ ਜਿਵੇਂ ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ ਤੂੰ ਵੀ ਇੱਕ ਦੇ ਦਰ 'ਤੇ ਢਹਿ ਪਓ ਅਤੇ ਕੁੱਤੇ ਦੀ ਤਰ੍ਹਾਂ ਪਾਲਤੂ ਦੀ ਤਰ੍ਹਾਂ ਤੂੰ ਵੀ ਮਾਲਕ ਦਾ ਦਰ ਨਾ ਛੱਡ ਸਤਿ ਸ੍ਰੀ ਅਕਾਲ ਫਿਰ ਸਤਿਗੁਰੂ ਨੇ ਦੂਜੇ ਸਲੋਕ 'ਚ ਉਦਾਹਰਣ ਦਿੱਤੀ ਉੱਥੇ ਅਵਾਰਾ ਕੁੱਤੇ ਦੀ ਗੱਲ ਕੀਤੀ ਕਹਿੰਦੇ ਏਕ ਭਗਤ ਭਗਵਾਨ ਏਕ ਭਗਤ ਭਗਵਾਨ ਭਗਤ ਭੱਬਾ ਗੱਗਾ ਅਤੇ ਤੱਤੇ ਨੂੰ ਸਿਹਾਰੀ ਇਹ ਗੁਰਬਾਣੀ ਦਾ ਵਿਆਕਰਨ ਦਾ ਬੋਧ ਰੱਖਣ ਵਾਲੇ ਇਹ ਸੱਜਣ ਸਮਝਦੇ ਨੇ ਵੀ ਜਦੋਂ ਭੱਬਾ ਗੱਗਾ ਤੱਤੇ ਨੂੰ ਸਿਹਾਰੀ ਦੇ ਨਾਲ ਭਗਤ ਆਵੇਗਾ ਉਦੋਂ ਅਰਥ ਹੋਣਗੇ ਭਗਤੀ ਜਦੋਂ ਭੱਬਾ ਗੱਗਾ ਅਤੇ ਤੱਤਾ ਮੁਕਤਾ ਆਏਗਾ ਉਦੋਂ ਜ਼ਿਆਦੇ ਭਗਤਾਂ ਦੀ ਗੱਲ ਹੋਵੇਗੀ ਤੇਰੇ ਭਗਤ ਸਲਾਹਣ ਤੁਦ ਜੀ ਉੱਥੇ ਤੱਤਾ ਮੁਕਤ ਹੈ ਨਾ ਔਂਕੜ ਹੈ ਅਤੇ ਨਾ ਸਿਹਾਰੀ ਜਿੱਥੇ ਤੱਤੇ ਨੂੰ ਔਂਕੜ ਆਵੇਗੀ ਗੁਰਬਾਣੀ ਵਿੱਚ ਉੱਥੇ ਪਲਿੰਗ ਨਾਉਣ ਇੱਕ ਭਗਤ ਦੀ ਗੱਲ ਹੋਵੇਗੀ ਇੱਥੇ ਸਤਿਗੁਰੂ ਨੇ ਗੱਲ ਕੀਤੀ ਭਗਤੀ ਸਤਿਗੁਰੂ ਕਹਿੰਦੇ ਏਕ ਭਗਤ ਭਗਵਾਨ ਇੱਕ ਭਗਵਾਨ ਦੀ ਭਗਤੀ ਜਿਹੇ ਪ੍ਰਾਣੀ ਕਹਿ ਨਾਹੇ ਮਨ ਜਿਸ ਵੀ ਪ੍ਰਾਣੀ ਦੇ ਮਨ ਵਿੱਚ ਇੱਕ ਭਗਵਾਨ ਦੀ ਭਗਤੀ ਨਹੀਂ ਜੈਸੇ ਸੂਕਰ ਸਵਾਨ ਸਤਿਗੁਰੂ ਨੇ ਤੁਲਨਾ ਕੀਤੀ ਜੈਸੇ ਸੂਕਰ ਸਵਾਨ ਸੂਕਰ ਦਾ ਅਰਥ ਸੂਰ ਸਵਾਨ ਦਾ ਅਰਥ ਕੁੱਤਾ ਸਤਿਗੁਰੂ ਕਹਿੰਦੇ ਫਿਰ ਤੇਰੇ ਵਿੱਚ ਅਤੇ ਕੁੱਤੇ ਵਿੱਚ ਕੋਈ ਫਰਕ ਨਹੀਂ ਜੇ ਤੇਰੇ ਵਿੱਚ ਇੱਕ ਭਗਵਾਨ ਦੀ ਭਗਤੀ ਨਹੀਂ ਫਿਰ ਤੇਰੇ ਵਿੱਚ ਅਤੇ ਸੂਰ ਵਿੱਚ ਫਰਕ ਨਹੀਂ ਜੇ ਸਾਡੇ ਵਿੱਚ ਵੀ ਰੱਬ ਦੀ ਭਗਤੀ ਨਹੀਂ ਅਤੇ ਸਤਿਗੁਰੂ ਕਹਿੰਦੇ ਸੂਰ ਅਤੇ ਕੁੱਤੇ ਵਿੱਚ ਕੋਈ ਅੰਤਰ ਨਹੀਂ ਕਿਉਂਕਿ ਸਤਿਗੁਰੂ ਨੇ ਅੱਜ ਉਦਾਹਰਨ ਹੀ ਕੁੱਤੇ ਦੀ ਦਿੱਤੀ ਹੈ ਵੀ ਜਿੱਥੇ ਲੋਭ ਹੈ ਨਾ ਲੋਭੀ ਬੰਦਾ ਹੈ ਅਤੇ ਉਹ ਸਮਝ ਉਹਦੇ ਅੰਦਰ ਕੁੱਤਾ ਭੌਂਕ ਰਿਹਾ ਵੀ ਅੰਤਰ ਵਿਆਪੈ ਲੋਭ ਸਵਾਣ ਸਵਾਣ ਦਾ ਅਰਥ ਕੁੱਤਾ ਲੋਭ ਰੂਪੀ ਕੁੱਤਾ ਭੌਂਕਦਾ ਬੰਦੇ ਨੂੰ ਡਰ ਹੈ ਕਿਤੇ ਮੈਂ ਮਰਨ ਤੋਂ ਬਾਅਦ ਕੁੱਤੇ ਦੀ ਜੂਣ 'ਚ ਨਾ ਪੈ ਜਾਂ ਸਤਿਗੁਰੂ ਕਹਿੰਦੇ ਭਲਿਆ ਜੇ ਲੋਭੀ ਹੈ ਫਿਰ ਤੂੰ ਪੈਣਾ ਨਹੀਂ ਤੂੰ ਪਿਆ ਹੋਇਆ ਬੰਦਾ ਕਹਿੰਦਾ ਕਿਤੇ ਮੈਂ ਮੱਛੀ ਦੀ ਜੂਣ 'ਚ ਨਾ ਪੈ ਜਾਂ ਸਤਿਗੁਰੂ ਕਹਿੰਦੇ ਜੇ ਜਵਾਨ ਦਾ ਚਸਕਾ ਫਿਰ ਪੈਣਾ ਨਹੀਂ ਤੂੰ ਪਿਆ ਹੋਇਆ ਬੰਦਾ ਕਹਿੰਦਾ ਮਰਨ ਤੋਂ ਬਾਅਦ ਕਿਤੇ ਮੈਂ ਪ੍ਰੇਤ ਦੀ ਜੂਣ 'ਚ ਨਾ ਪੈ ਜਾਵਾਂ ਸਤਿਗੁਰੂ ਕਹਿੰਦੇ ਭਲਿਆ ਜੇ ਧੀਆਂ ਪੁੱਤਰਾਂ ਅਤੇ ਘਰ ਮਹਿਲ ਮਾੜੀਆਂ ਦਾ ਪਿਆਰ ਹੈ ਫਿਰ ਤੂੰ ਪੈਣਾ ਨਹੀਂ ਤੂੰ ਪਿਆ ਹੋਇਆ ਏਕ ਭਗਤ ਭਗਵਾਨ ਜਿਹੇ ਪ੍ਰਾਣੀ ਕਹਿ ਨਾਹੇ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਹੁਣ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਬਖਸ਼ਿਸ਼ ਕਰਦੇ ਜਿਉਂ ਕੂਕਰ ਹਰ ਖਾਇਆ ਜਿਵੇਂ ਕੁੱਤਾ ਹਲਕਿਆ ਹੋਵੇ ਹਲਕਿਆ ਕੁੱਤਾ ਧਾਵੈ ਦਹਿ ਦਿਸ਼ ਜਾਏ ਉਹ ਬਹੁਤ ਦੌੜਦਾ ਦਸੇ ਦਿਸ਼ਾਵਾਂ 'ਚ ਇੱਕ ਗੱਲ ਚੇਤਾ ਰੱਖਿਓ ਕੁੱਤਾ ਪਾਲਤੂ ਹੋਵੇ ਨਾ ਪਾਲਤੂ ਉਹਨੂੰ ਜਿੱਥੇ ਮਰਜ਼ੀ ਛੱਡ ਆ ਉਹ ਆਪਣੇ ਘਰ ਆ ਜਾਂਦਾ ਹੈ ਪਰ ਜਦੋਂ ਹਲਕ ਪੈ ਜਾਂਦਾ ਨਾ ਕੁੱਤੇ ਨੂੰ ਉਸੇ ਪਾਲਤੂ ਕੁੱਤੇ ਨੂੰ ਉਹ ਆਪਣਾ ਘਰ ਵੀ ਭੁੱਲ ਜਾਂਦਾ ਘਰ ਨਹੀਂ ਆਉਂਦਾ ਫਿਰ ਉਹ ਆਪਣੇ ਇਸੇ ਤਰ੍ਹਾਂ ਹੀ ਜਿਵੇਂ ਪਾਗਲ ਬੰਦੇ ਮੰਦ ਬੁੱਧੀ ਉਹਨਾਂ ਨੂੰ ਘਰ ਤਾੜ ਤਾੜ ਕੇ ਰੱਖਣਾ ਪੈਂਦਾ ਹੈ ਡੱਕ ਕੇ ਘਰ ਜਿੰਦਰਾ ਲਾ ਕੇ ਤਾਲਾ ਲਾ ਕੇ ਜੇ ਕਿਤੇ ਉਹ ਚਲੇ ਜਾਣ ਘਰੋਂ ਬਾਹਰ ਉਹ ਕਈ ਕਈ 100 ਮੀਲ ਦੂਰ ਚਲੇ ਜਾਂਦੇ ਨੇ ਫਿਰ ਐਡ ਦੇਣੀ ਪੈਂਦੀ ਹੈ ਪੋਸਟਰ ਲਾਉਣੇ ਪੈਂਦੇ ਵੀ ਆ ਮੰਦ ਬੁੱਧੀ ਇਹਨਾਂ ਨੰਬਰਾਂ 'ਤੇ ਫੋਨ ਕਰੋ ਜੇ ਤੁਹਾਨੂੰ ਮਿਲੇ ਕਿਉਂਕਿ ਉਹਦੇ ਕੋਲ ਅਕਲ ਨਹੀਂ ਹੈ ਉਹ ਘਰ ਭੁੱਲ ਜਾਂਦਾ ਆਪਣਾ ਹਲਕਿਆ ਕੁੱਤਾ ਜਿਹੜਾ ਉਹ ਵੀ ਘਰ ਭੁੱਲ ਜਾਂਦਾ ਘਰ ਨਹੀਂ ਆਉਂਦਾ ਜਿਉਂ ਕੂਕਰ ਹਰਖਾਇਆ ਧਾਵੈ ਦਹਿ ਦਿਸ਼ਦਾ ਇੱਕ 9ਵੇਂ ਪਾਤਸ਼ਾਹ ਦਾ ਪਾਵਨ ਬਚਨ ਹੈ ਉੱਥੇ ਸਤਿਗੁਰੂ ਕਹਿੰਦੇ ਬਿਰਥਾ ਕਹੋ ਕੌਣ ਸਿਉ ਮਨ ਕੀ ਬਿਰਥਾ ਕਹੋ
ਮੈਂ ਆਪਣੇ ਮਨ ਦੀ ਵਿਛਿਆ ਕਿਹਨੂੰ ਕਹਾਂ, ਬਿਰਥਾ ਕਹੋ ਕੌਣ ਸਿਉਂ ਮਣ ਕੀ, ਮੈਂ ਆਪਣੇ ਮਨ ਦੀ ਬਿਰਥਾ ਕਿਹਨੂੰ ਕਹਾਂ, ਕਿਉਂ ਲੋਭ ਗਰਸਿਓ ਦਸ ਹੂੰ ਦਿਸ਼ ਧਾਵਤ ਆਸਾ ਲਾਗਿਓ ਧਨ ਕੀ। ਲੋਭ ਗਰਸਿਓ, ਲੋਭ 'ਚ ਗਰਸਿਆ ਹੋਇਆ ਬੰਦਾ ਦੌੜਦਾ ਹੈ ਵੀ, ਦਸ ਹੂੰ ਦਿਸ਼ ਧਾਵਤ ਦਸੇ ਦਿਸ਼ਾਵਾਂ 'ਚ ਦੌੜਦਾ, ਆਸਾ ਲਾਗਿਓ ਧਨ ਕੀ। ਫਿਰ ਉੱਥੇ ਵੀ ਸਤਿਗੁਰੂ ਨੇ ਤੁਲਣਾ ਕੁੱਤੇ ਨਾਲ ਕੀਤੀ, ਕਹਿੰਦੇ ਦੁਆਰ ਹੈ ਦੁਆਰ ਸਵਾਨ ਜਿਉਂ ਡੋਲਤ, ਜਿਵੇਂ ਦਰ ਦਰ 'ਤੇ ਕੁੱਤਾ ਡੋਲਦਾ ਫਿਰਦਾ ਆਵਾਰਾ। ਇੱਕ ਚੌਂਕੇ 'ਤੇ ਗਿਆ, ਉਹਨੇ ਅੱਗੋਂ ਡੰਡਾ ਮਾਰਿਆ, ਦੂਜੇ 'ਤੇ ਚਲਿਆ ਗਿਆ, ਉਹਨੇ ਬੂਹਾ ਵੀ ਨਹੀਂ ਖੋਲ੍ਹਣ ਦਿੱਤਾ, ਬੰਦਾ ਕੁਚਕਾ ਲੈ ਕੇ ਮਗਰ ਲੱਗ ਗਿਆ। ਦੁਆਰ ਹੈ ਦੁਆਰ ਸਵਾਨ ਜਿਉਂ ਡੋਲਤ, ਅਸੀਂ ਵੀ ਦਰ ਦਰ 'ਤੇ ਭਟਕ ਰਹੇ ਹਾਂ। ਗੁਰੂ ਨੂੰ ਮੱਥਾ ਟੇਕਿਆ, ਫਿਰ ਸ਼ਨੀ ਦੇ ਮੰਦਰ ਤੇਲ ਵੀ ਲੈ ਗਏ, ਕਿਸੇ ਨੇ ਕਬਰ 'ਤੇ ਦੱਸਿਆ ਉੱਥੇ ਵੀ ਤੁਰ ਗਏ। ਦੁਆਰ ਹੈ ਦੁਆਰ ਸਵਾਣ ਜਿਉਂ ਡੋਲਤ, ਦਰ ਦਰ 'ਤੇ ਡੋਲਦੇ ਫਿਰਦੇ ਹਾਂ, ਬੰਦਾ ਬੰਦੇ ਦਾ ਮੁਥਾਜ ਹੈ। ਦੇਹਧਾਰੀਆਂ ਨੂੰ ਗੁਰੂ ਮੰਨ ਕੇ ਬੈਠੇ ਹਾਂ, ਸਾਡਾ ਸਿਰ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਨੂੰ ਝੁੱਕ ਜਾਂਦਾ, ਦੂਜੇ ਪਾਸੇ ਦੇਹਧਾਰੀਆਂ ਅੱਗੇ ਵੀ ਝੁੱਕਦਾ ਫਿਰਦਾ, ਪੀਰਾਂ ਕਬਰਾਂ ਮੜੀਆਂ ਮਸਾਣਾਂ ਅੱਗੇ ਝੁੱਕਦਾ ਫਿਰਦਾ ਸਾਡਾ ਸਿਰ। ਸਤਿਗੁਰੂ ਕਹਿੰਦੇ ਦੁਆਰ ਹੈ ਦੁਆਰ ਸਵਾਣ ਜਿਉਂ ਡੋਲਤ, ਨਹਿ ਸੁਧ ਰਾਮ ਭਜਨ ਕੀ। ਸਾਨੂੰ ਤਾਂ ਅਜੇ ਤੱਕ ਰੱਬ ਨੂੰ ਚੇਤਾ ਕਰਨ ਦੀ ਯਾਦ ਨਹੀਂ ਆਈ, ਰੱਬ ਨੂੰ ਯਾਦ ਕਿਵੇਂ ਕਰਨਾ। ਜਿਉਂ ਕੂਕਰ ਹਰ ਖਾਇਆ, ਜਿਵੇਂ ਹਲਕਿਆ ਕੁੱਤਾ ਹੋਵੇ, ਧਾਵੈ ਦਹਿ ਦਿਸ਼ ਜਾਏ ਉਹ ਦਸੇ ਦਿਸ਼ਾਵਾਂ ਵਿੱਚ ਦੌੜਦਾ ਹੈ। ਲੋਭੀ ਜੰਤ ਨਾ ਜਾਣਈ ਭਖ ਅਪਖ ਸਭ ਖਾਇ। ਸਤਿਗੁਰੂ ਨੇ ਤੁਲਨਾ ਕੀਤੀ ਹਲਕੇ ਕੁੱਤੇ ਨਾਲ, ਅਤੇ ਕਿਹਾ ਬੰਦੇ ਨੂੰ ਵੀ ਬੰਦਿਆ ਜੇ ਤੇਰੇ ਅੰਦਰ ਲੋਭ ਹੈ ਨਾ, ਤਾਂ ਤੂੰ ਵੀ ਸਮਝ ਹਲਕੇ ਕੁੱਤੇ ਵਰਗਾ ਹੀ ਹੈ। ਜੇ ਲੋਭ ਹੈ ਅੰਦਰ, ਲੋਭੀ ਜੰਤ ਨਾ ਜਾਣੀ, ਲੋਭੀ ਜੰਤ ਲੋਭੀ ਬੰਦਾ ਨਾ ਜਾਣੀ ਨਹੀਂ ਸਮਝਦਾ। ਭਖ, ਭਖ ਦਾ ਅਰਥ ਹੁੰਦਾ ਵੀ ਕਿਹੜੀ ਚੀਜ਼ ਖਾਣ ਵਾਲੀ ਹੈ, ਅਪਖ ਅਪਖ ਦਾ ਅਰਥ ਹੁੰਦਾ ਵੀ ਕਿਹੜੀ ਚੀਜ਼ ਨਹੀਂ ਖਾਣ ਵਾਲੀ। ਹਲਾਲ ਅਤੇ ਹਰਾਮ ਦੋਵੇਂ ਹੀ ਲੋਭੀ ਬੰਦਾ ਖਾਈ ਜਾਂਦਾ, ਜੋ ਆਏ ਚੱਲੀ ਜਾਂਦਾ, ਉਹਨੂੰ ਆਪਣੀ ਫਿਰ ਤਨਖਾਹ 'ਤੇ ਸਬਰ ਨਹੀਂ। ਉਹ ਫਿਰ ਕਈ ਵਾਰੀ ਕੋਟ ਦੇ ਵਿੱਚ ਕਾਲਾ ਕੋਟ ਪਾ ਕੇ ਵੀ ਵਿਕ ਜਾਂਦਾ, ਉਹ ਫਿਰ ਖਾਖੀ ਵਰਦੀ ਪਾ ਕੇ ਚੌਂਕ 'ਚ ਖੜਾ ਵੀ ਵਿਕ ਜਾਂਦਾ। ਲੋਭੀ ਜੰਤ ਨਾ ਜਾਣੀ ਭਖ ਅਪਖ ਸਭ ਖਾਏ, ਵੀ ਕੀ ਖਾਣਾ ਅਤੇ ਕੀ ਨਹੀਂ ਖਾਣਾ, ਆਪਣੀ ਤਨਖਾਹ 'ਤੇ ਸਬਰ ਨਹੀਂ। ਫਿਰ ਅਗਲੇ ਜਿਨ੍ਹਾਂ ਨੇ ਫਸਾਉਣਾ ਹੁੰਦਾ, ਉਹ ਨੋਟਾਂ ਨੂੰ ਲਾ ਕੇ ਰੰਗ ਕਿਸੇ ਵਕੀਲ ਨੂੰ, ਤਹਿਸੀਲਦਾਰ ਨੂੰ, ਕਿਸੇ ਜੱਜ ਨੂੰ, ਵਕੀਲ ਨੂੰ ਦੇ ਦਿੰਦੇ ਨੇ, ਫਿਰ ਜਦੋਂ ਆ ਕੇ ਪਾਣੀ ਪਾਇਆ ਉਹ ਰੰਗੇ ਹੱਥੀਂ ਫੜਿਆ ਗਿਆ। ਲੋਭੀ ਜੰਤ ਨਾ ਜਾਣੀ, ਲੋਭੀ ਬੰਦੇ ਨੂੰ ਨਹੀਂ ਪਤਾ, ਭਖ ਅਪਖ ਸਭ ਖਾਏ, ਉਹਦੀ ਹਾਲਤ ਹਲਕੇ ਕੁੱਤੇ ਵਰਗੀ ਹੈ। ਜਦੋਂ ਮਾਂ ਗੁਜਰ ਕੌਰ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਮਿਲਿਆ, ਗੰਗੂ ਇੱਕ ਵਫ਼ਾਦਾਰ ਕੁੱਤੇ ਦੀ ਤਰ੍ਹਾਂ ਉਹਨਾਂ ਨੂੰ ਆਪਣੇ ਘਰ ਲੈ ਕੇ ਆਇਆ। ਜਿਵੇਂ ਇੱਕ ਵਫ਼ਾਦਾਰ ਕੁੱਤਾ ਹੈ ਨਾ, ਅਸੀਂ ਤੁਸੀਂ ਆਪਣੇ ਘਰਾਂ ਦੇ ਵਿੱਚ ਪਾਲੇ ਨੇ, ਕਿਤੇ ਮਾਲਕ ਘਰ ਤੁਰ ਜਾਏ ਅਤੇ ਉਹ ਗੱਡੀ ਦੀ ਆਵਾਜ਼ ਸੁਣ ਕੇ ਭੌਂਕਣ ਲੱਗ ਜਾਂਦਾ, ਪੈਰਾਂ 'ਚ ਲੇਟਦਾ, ਅੱਡੀਆਂ ਗੂਠੇ ਪੈਰ ਚੱਟਦਾ ਉਹ। ਪਰ ਰੱਬ ਦੀ ਬਦਕਿਸਮਤੀ ਨਾਲ ਉਸੇ ਪਾਲਤੂ ਕੁੱਤੇ ਨੂੰ ਹਲਕ ਪੈ ਜਾਏ, ਅਤੇ ਜਿਸ ਮਾਲਕ ਨੇ ਪੁੱਤਾਂ ਵਾਂਗੂ ਪਾਲਿਆ ਹੁੰਦਾ, ਉਹ ਲੋਕਾਂ ਨੂੰ ਕਹਿੰਦਾ ਇਹਨੂੰ ਗੋਲੀ ਮਾਰ ਦਿਓ। ਬਸ ਬਿਲਕੁਲ ਇਸੇ ਤਰ੍ਹਾਂ ਜਦੋਂ ਗੰਗੂ ਲੈ ਕੇ ਤੁਰਿਆ, ਉਦੋਂ ਪਾਲਤੂ ਕੂਕਰ ਦੀ ਤਰ੍ਹਾਂ ਸੀ, ਵਫ਼ਾਦਾਰ ਸੀ। ਪਰ ਰੱਬ ਦੀ ਬਦਕਿਸਮਤੀ ਨਾਲ ਪਾਲਤੂ ਕੁੱਤੇ ਨੂੰ ਹਲਕ ਪੈ ਜਾਏ ਅਤੇ ਉਹ ਆਪਣੇ ਮਾਲਕ ਨੂੰ ਵੀ ਵੱਢਣ ਤੋਂ ਗੁਰੇਜ਼ ਨਹੀਂ ਕਰਦਾ, ਇਹ ਕੁਝ ਗੰਗੂ ਨੇ ਕੀਤਾ। ਉਹਨੇ ਮਾਂ ਗੁਜਰ ਕੌਰ ਅਤੇ ਸਾਹਿਬਜ਼ਾਦੇ ਨੂੰ ਉਹਨੇ ਫੜਾ ਦਿੱਤਾ। ਹੁਣ ਲੋਭੀ ਬੰਦੇ ਦੀ ਇਹ ਹਾਲਤ ਹੈ, ਲੋਭੀ ਜੰਤ ਨਾ ਜਾਣੀ ਭਖ ਅਪਖ ਸਭ ਖਾਏ। ਬਾਣੀਕਾਰ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਚੈ ਜੇ ਕਾ ਪਾਰ ਵਸਾਏ। ਆ ਜਲੰਧਰ ਲਾਗੇ ਦੀ ਗੱਲ ਹੈ ਪਿੱਛੇ ਜੀ। ਇੱਕ ਪੁੱਤਰ ਨਸ਼ਾ ਕਰਦਾ ਸੀ, ਉਹਨੇ ਮਾਂ ਤੋਂ ਮੰਗਿਆ, ਮਾਂ ਦੇ 100 ਰੁਪਈਆ ਮੰਗੇ, ਮਾਂ ਵਿਚਾਰੀ ਗਰੀਬ ਉਹਦੇ ਕੋਲ ਹੈ ਨਹੀਂ ਸਨ, ਉਹਨੇ ਫੜਿਆ ਦਾਤਰ ਅਤੇ ਮਾਂ ਦਾ ਹੀ ਸਿਰ ਲਾਹ ਦਿੱਤਾ। ਲੋਭੀ ਜੰਤ ਨਾ ਜਾਣੀ, ਲੋਭੀ ਨੂੰ ਕੋਈ ਪਤਾ ਨਹੀਂ, ਭਖ ਅਪਖ ਸਭ ਖਾਏ। ਅੱਜ ਪੰਜਾਬ ਦੀ ਧਰਤੀ 'ਤੇ ਦੇਖੋ ਦਾਜ ਦੀ ਬਲੀ
ਨੋਹਾਂ ਨੂੰ ਚਾੜਿਆ ਜਾ ਰਿਹਾ। ਕਿਉਂ? ਲੋਭੀ ਜੰਤ ਨਾ ਜਾਣੇ ਭੱਖ ਅਪੱਖ ਸਭ ਖਾਏ। ਸਤਿਗੁਰੂ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਚੈ, ਜੇ ਕਾ ਪਾਰ ਵਸਾਏ ਅੰਤਕਾਲ ਤਿੱਥੇ ਧੂਐ, ਜਿੱਥੇ ਹੱਥ ਨਾ ਪਾਏ। ਲੋਭੀ ਬੰਦੇ ਦਾ ਵਸਾਹ ਨਾ ਕਰ, ਲੋਭੀ ਦਾ ਕੋਈ ਇਤਬਾਰ ਨਹੀਂ। ਇਸ ਕਰਕੇ ਜਦੋਂ ਲੋਭ ਦੀ ਅੱਗ ਦੇ ਭਾਂਬੜ ਮੱਚਦੇ ਨੇ, ਉਦੋਂ ਵਸ ਦੇ ਘਰ ਵੀ ਨਰਕ ਬਣ ਜਾਂਦੇ ਨੇ। ਉਦੋਂ ਫਿਰ ਪੁੱਤਰਾਂ ਦੀ ਪ੍ਰਾਪਤੀ ਦੇ ਵਾਸਤੇ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਿਆ ਜਾਂਦਾ, ਇਹ ਵੀ ਇੱਕ ਲੋਭ ਹੈ। ਫਿਰ ਦਾਜ ਦੀ ਬਲੀ ਨੋਹਾਂ ਨੂੰ ਚਾੜਿਆ ਜਾਂਦਾ, ਇਹ ਵੀ ਲੋਭ ਹੈ। ਫਰੀਦਾ ਜਹਾਂ ਲੱਭ ਤਾਂ ਨਹੀਂ ਕਿਹਾ, ਲੱਭ ਤਾਂ ਕੂੜਾ ਨੇ, ਕਿੱਚਰ ਝੱਤ ਲੰਘਾਈ ਹੈ ਛੱਪੜ ਟੁੱਟੈ ਮੇਂ। ਫਰੀਦ ਸਾਹਿਬ ਕਹਿੰਦੇ ਵੀ ਜਿੱਥੇ ਲੋਭ ਹੈ ਉੱਥੇ ਪਿਆਰ ਕਾਹਦਾ। ਫਰੀਦਾ ਜਹਿ ਲੱਭ, ਜਿੱਥੇ ਲਾਲਚ ਲੋਭ ਹੈ ਤਾਂ ਨਹੀਂ ਕਿਹਾ ਉੱਥੇ ਪਿਆਰ ਕਾਹਦਾ। ਲੱਭ ਤਾਂ ਕੂੜਾ ਨੇ, ਜਿੱਥੇ ਲੋਭ ਹੈ ਲਾਲਚ ਹੈ ਉਹ ਪਿਆਰ ਵੀ ਝੂਠਾ ਹੈ। ਫਿਰ ਕਹਿੰਦੇ ਕਿੱਚਰ ਝੱਤ ਲੰਘਾਈ ਹੈ, ਕਿੰਨਾ ਚਿਰ ਝੱਟ ਲੰਘੇਗਾ ਫਿਰ ਇਹੋ ਜਿਹੇ ਰਿਸ਼ਤੇਦਾਰਾਂ 'ਚ। ਛੱਪਰ ਟੁੱਟੈ ਮੇਂ, ਬੰਦਾ ਛੱਪਰ ਹੇਠਾਂ ਖਲੋਤਾ ਹੋਵੇ, ਪੈਂਦੀ ਹੋਵੇ ਵਰਖਾ, ਅਖੀਰ ਨੂੰ ਤਾਂ ਸਰੀਰ ਭੇਜੀ ਜਾਣਾ, ਕਿੰਨਾ ਕੁ ਚਿਰ ਸੁੱਕਾ ਰਹੇਗਾ। ਲੋਭ ਦੇ ਤਲ 'ਤੇ ਰਿਸ਼ਤੇ ਕਿੰਨਾ ਚਿਰ ਕਾਇਮ ਰਹਿਣਗੇ? ਜਿੱਥੇ ਲੋਭ ਹੈ ਲਾਲਚ ਹੈ ਉੱਥੇ ਪਿਆਰ ਨਹੀਂ ਕਦੀ ਰਹਿ ਸਕਦਾ। ਇਸ ਕਰਕੇ ਜਿਉਂ ਕੂਕਰ ਹਰਖਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੇ ਭੱਖ ਅਪੱਖ ਸਭ ਖਾਏ। ਲੋਭੀ ਬੰਦਾ ਹਲਾਲ ਅਤੇ ਹਰਾਮ ਸਭ ਕੁਝ ਲੰਘਾਈ ਜਾਂਦਾ, ਖਾਈ ਜਾਂਦਾ ਹੈ। ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਅਸੀਂ ਕਹਿੰਦੇ ਹਾਂ ਵੀ ਸ਼ਾਇਦ ਸ਼ਰਾਬ ਨਸ਼ਾ, ਤੰਬਾਕੂ ਨਸ਼ਾ, ਸਮੈਕ ਨਸ਼ਾ, ਪਰ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਾਮ ਅਤੇ ਕ੍ਰੋਧ ਵੀ ਨਸ਼ਾ। ਕਾਮ ਕ੍ਰੋਧ ਮਦ ਵਿਆਪਿਆ, ਮਦ ਦਾ ਅਰਥ ਹੈ ਨਸ਼ਾ। ਕਾਮ ਅਤੇ ਕ੍ਰੋਧ ਦੇ ਨਸ਼ੇ ਦੇ ਵਿੱਚ ਬੰਦਾ ਬਿਲਕੁਲ ਖਚਤਾ, ਬਿਲਕੁਲ ਖਚਤਾ। ਸਤਿਗੁਰੂ ਕਹਿੰਦੇ ਫਿਰ ਫਿਰ ਜੋਨੀ ਪਾਏ, ਇਹ ਦੁਬਾਰਾ ਦੁਬਾਰਾ ਜੋਨਾਂ ਦੇ ਵਿੱਚ ਪੈਂਦਾ, ਕਦੀ ਜੰਮਦਾ ਹੈ ਕਦੀ ਮਰ ਜਾਂਦਾ ਹੈ। ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ। ਮਾਇਆ ਨੇ ਆਪਣਾ ਜਾਲ ਵਿਛਾਇਆ ਹੋਇਆ, ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ। ਇਹ ਮਾਇਆ ਰੂਪੀ ਜਾਲ ਦੇ ਵਿੱਚ ਜਿਹੜਾ ਚੋਗ ਹੈ ਉਹ ਹੈ ਵਿਸ਼ੇ ਵਿਕਾਰਾਂ ਦਾ ਚੋਗਾ। ਜਦੋਂ ਵਿਸ਼ੇ ਵਿਕਾਰਾਂ ਦੇ ਚੋਗੇ ਨੂੰ ਚੁਗਣ ਵਾਸਤੇ ਬੰਦਾ ਜਾਂਦਾ ਤੇ ਉਦੋਂ ਇਸ ਜਾਲ ਵਿੱਚ ਫਸ ਜਾਂਦਾ। ਕਈਆਂ ਨੇ ਜਾਲ ਵਿਛਾਇਆ ਹੋਇਆ ਆਪੋ ਆਪਣੇ ਤਰੀਕੇ ਨਾਲ। ਕਈ ਦੇਹਧਾਰੀ ਬਾਬਿਆਂ ਨੇ, ਅਖੌਤੀ ਨੇ ਜਿਹੜੇ, ਕਿਉਂਕਿ ਪੁੱਗੇ ਹੋਏ ਵੀ ਬੜੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਵਾਲੇ ਵੀ ਨੇ। ਪਰ ਗੁਰਬਾਣੀ ਨੇ ਕੋਟਣ ਮੈਂ ਨਾਨਕ ਕੋਊ ਦੀ ਗੱਲ ਕੀਤੀ ਹੈ। ਬਹੁਤਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਚੋਗੇ ਦੇ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਜਿਵੇਂ ਇੱਕ ਮਛੇਰਾ ਹੈ ਨਾ, ਮਛੇਰਾ ਉਹ ਮੱਛੀ ਨੂੰ ਫੜਨ ਜਾਂਦਾ ਅਤੇ ਉਹ ਕੁੰਡੀ ਦੇ ਵਿੱਚ ਥੋੜ੍ਹਾ ਜਿਹਾ ਮਾਸ ਜਾਂ ਅਨਾਜ ਦਾ ਟੁਕੜਾ ਸੁੱਟ ਦਿੰਦਾ। ਮੱਛੀ ਕਹਿੰਦੀ ਵੀ ਸ਼ਾਇਦ ਮੇਰੀ ਭੁੱਖ ਮਰ ਜਾਏਗੀ ਇਹਦੇ ਨਾਲ, ਉਹ ਮੂੰਹ 'ਚ ਪਾ ਲੈਂਦੀ ਉਹਨੂੰ। ਜਿਹੜੀ ਕੁੰਡੀ ਹੁੰਦੀ ਉਹ ਤਾਲੂ 'ਚ ਫਸ ਜਾਂਦੀ, ਉਹ ਤਾਂ ਸੰਘ 'ਚ, ਅਤੇ ਉਹ ਮਰ ਜਾਂਦੀ ਵਿਚਾਰੀ, ਉਹਨੂੰ ਬਾਹਰ ਕੱਢ ਜਾਂਦਾ, ਟੋਟੇ ਟੋਟੇ ਕਰ ਦਿੰਦਾ ਉਹਦੇ। ਬਹੁਤੇ ਦੇਹਧਾਰੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਚੋਗੇ ਦੇ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਫਿਰ ਲੋਕ ਪਤਾ ਕੀ ਪ੍ਰਚਾਰ ਕਰਦੇ, ਸਾਡੇ ਬਾਬਾ ਜੀ ਤਾਂ ਗੁਰੂ ਮਹਾਰਾਜ ਨੂੰ ਮੰਨਦੇ ਨੇ। ਜੇ ਗੁਰੂ ਮਹਾਰਾਜ ਨੂੰ ਮੰਨਦਾ ਫਿਰ ਚੌਂਕੀਆਂ ਕਿਉਂ ਦਿੰਦਾ? ਚੌਂਕੀਆਂ ਦੇਣੀਆਂ ਇਹ ਗੁਰਮਤ ਨਹੀਂ, ਚੌਂਕੀਆਂ ਭਰਨੀਆਂ ਇਹ ਗੁਰਮਤ ਨਹੀਂ। ਇਸ ਕਰਕੇ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵੀ ਅੱਜ ਆਟੇ ਦੇ ਰੂਪ 'ਚ ਚੋਗੇ ਦੀ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਜਾਲ 'ਚ ਫਸਾਉਣ ਵਾਸਤੇ ਵਰਤਿਆ ਜਾ ਰਿਹਾ। ਮਾਇਆ ਨੇ ਆਪਣਾ ਜਾਲ ਪਸਾਰਿਆ ਹੋਇਆ, ਪਰ ਵਿਸ਼ੇ ਵਿਕਾਰਾਂ ਦਾ ਚੋਗਾ ਲੋਕ ਚਾਹੁੰਦੇ ਨੇ ਚੁਗਣਾ, ਪਰ ਉਹ ਵਿੱਚ ਫਸ ਜਾਂਦੇ ਹਨ। ਤ੍ਰਿਸ਼ਨਾ ਪੰਖੀ ਫਸਿਆ, ਨਿਕਸ ਨਾ ਪਾਏ ਮਾਏ। ਸਤਿਗੁਰੂ ਕਹਿੰਦੇ ਹੇ ਮੇਰੀ ਮਾਂ, ਤ੍ਰਿਸ਼ਨਾ ਪੰਖੀ ਫਸਿਆ। ਇਹ ਤ੍ਰਿਸ਼ਨਾਲੂ ਬੰਦਾ, ਇਹ ਤ੍ਰਿਸ਼ਨਾਲੂ ਜੀਵ,
ਇਹ ਉਸ ਜਾਲ ਵਿੱਚ ਫਸ ਜਾਂਦਾ ਹੈ। ਜਦੋਂ ਇਹ ਚੋਗਾ ਚੁਗਣਾ ਚਾਹੁੰਦਾ ਹੈ, ਇਹ ਜੀਵ ਰੂਪੀ ਪੰਛੀ ਉਸ ਜਾਲ ਦੇ ਵਿੱਚ ਫਸ ਜਾਂਦਾ ਹੈ ਜਿਹਦੇ ਅੰਦਰ ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਮੱਚਦੇ ਨੇ, ਜਿਹਦੇ ਅੰਦਰ ਲੋਭ ਹੁੰਦਾ ਹੈ। ਜਿਨ ਕੀਤਾ ਤਿਸੇ ਨਾ ਜਾਣਈ, ਫਿਰ ਫਿਰ ਆਵੇ ਜਾਏ। ਸਤਿਗੁਰੂ ਕਹਿੰਦੇ ਜਿਨ ਕੀਤਾ, ਰੱਬ ਨੇ ਪੈਦਾ ਕੀਤਾ ਸਾਨੂੰ, ਤਿਸੈ ਨਾ ਜਾਣੀ, ਉਹਨੂੰ ਤੇ ਅਸੀਂ ਜਾਣਿਆ ਨਹੀਂ। ਜਿਨ ਕੀਤਾ ਤਿਸੈ ਨਾ ਜਾਣੀ, ਅਸੀਂ ਕਾਦਰ ਨਾਲ ਨਹੀਂ ਜੁੜੇ, ਅਸੀਂ ਕੁਦਰਤ ਨਾਲ ਜੁੜ ਗਏ। ਅੱਜ ਪੂਜਾ ਕੁਦਰਤ ਦੀ ਹੋ ਰਹੀ ਹੈ ਪਰ ਕਾਦਰ ਦੀ ਨਹੀਂ, ਕਰਤਾਰ ਦੀ ਨਹੀਂ। ਕਰਤੇ ਨੂੰ ਘੱਟ ਪੂਜਿਆ ਜਾ ਰਿਹਾ ਅਤੇ ਕੁਦਰਤ ਨੂੰ ਜ਼ਿਆਦਾ ਪੂਜਿਆ ਜਾ ਰਿਹਾ। ਇਸ ਕਰਕੇ ਜਿਨ ਕੀਤਾ ਤਿਸੈ ਨਾ ਜਾਣੀ, ਸਤਿਗੁਰੂ ਕਹਿੰਦੇ ਜਿਹਨੇ ਪੈਦਾ ਕੀਤਾ ਉਹਨੂੰ ਤਾਂ ਜਾਣਦਾ ਨਹੀਂ, ਜੀਵ ਸਮਝਦਾ ਨਹੀਂ। ਇਸ ਕਰਕੇ ਫਿਰ ਇਹ ਜੰਮਦਾ ਤੇ ਮਰਦਾ ਰਹਿੰਦਾ ਹੈ। ਅਨਕ ਪ੍ਰਕਾਰੀ ਮੋਹਿਆ ਬਹੁ ਬਿਦ ਇਹੋ ਸੰਸਾਰ। ਸਤਿਗੁਰੂ ਕਹਿੰਦੇ ਅਨੇਕ ਪ੍ਰਕਾਰੀ ਮੋਹਿਆ, ਅਨੇਕ ਪ੍ਰਕਾਰੀ ਅਨੇਕ ਤਰੀਕਿਆਂ ਦੇ ਨਾਲ ਬੰਦਾ ਮੋਹਿਆ ਹੋਇਆ। ਕਿਤੇ ਪਰਿਵਾਰ ਦਾ, ਸਰਕਾਰਾਂ ਦਾ, ਧੀਆਂ ਪੁੱਤਰਾਂ ਦਾ ਮੋਹ ਹੈ। ਬਹੁ ਬਿਦ ਇਹ ਸੰਸਾਰ, ਬੜੇ ਤਰੀਕਿਆਂ ਨਾਲ ਸਮੁੱਚਾ ਸੰਸਾਰ ਮੋਹ ਵਿੱਚ, ਬਹੁਤ ਤਰੀਕਿਆਂ ਨਾਲ। ਜਿਹਨੂੰ ਸਤਿਗੁਰੂ ਨੇ ਆਖਿਆ ਵੀ ਰੰਗੀ ਰੰਗੀ ਭਾਂਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ। ਹੁਣ ਉਹ ਅਕਾਲ ਪੁਰਖ ਪਰਮਾਤਮਾ ਨੇ ਰੰਗੀ ਰੰਗੀ ਕਈ ਰੰਗਾਂ ਦੀ ਭਾਂਤੀ ਕਈ ਭਾਂਤਾਂ ਦੀ ਮਾਇਆ ਪੈਦਾ ਕੀਤੀ, ਕਈ ਜਿਨਸਾਂ ਦੀ ਉਹਨੇ ਪੈਦਾ ਕੀਤੀ ਹੈ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਸ ਸੰਸਾਰ ਦੇ ਅੰਦਰ ਅਨੇਕ ਪ੍ਰਕਾਰੀ ਮੋਹਿਆ ਬਹੁ ਬਿਦ ਇਹ ਸੰਸਾਰ, ਬੜੇ ਤਰੀਕਿਆਂ ਨਾਲ ਮੋਹਿਆ ਹੋਇਆ ਸਮੁੱਚਾ ਸੰਸਾਰ। ਜਿਸ ਨੂੰ ਰੱਖੈ ਸੋ ਰਹੈ, ਸਮਰਤ ਪੁਰਖ ਅਪਾਰ। ਕਹਿੰਦੇ ਵੀ ਜਿਸ ਨੂੰ ਰੱਖੈ ਸੋ ਰਹੈ, ਸਮਰਿਥ ਪੁਰਖ ਅਪਾਰ। ਜਿਹਨੂੰ ਸਮਰੱਥ ਸਾਰਿਆਂ 'ਚ ਸਮਾਇਆ ਹੋਇਆ ਪੁਰਖ ਅਪਾਰ ਬੇਅੰਤ ਪਰਮਾਤਮਾ ਆਪ ਹੱਥ ਦੇ ਕੇ ਰੱਖੇ। ਜਿਸ ਨੂੰ ਰੱਖੈ ਤਿਸ ਰਹਿ, ਜਿਹਨੂੰ ਉਹ ਰੱਖਣਾ ਚਾਹੁੰਦਾ ਹੈ ਰਹਿੰਦਾ ਉਹੀ ਹੈ, ਜਿਹਨੂੰ ਸਮਰੱਥ ਪ੍ਰਭੂ ਆਪ ਰੱਖ ਲੈਂਦਾ ਹੈ। ਹਰ ਜਨ ਹਰ ਲਿਬ ਉਧਰੇ, ਨਾਨਕ ਸਦ ਬਲਿਹਾਰ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਸ ਪਾਵਨ ਸ਼ਬਦ ਦੀ ਅਖੀਰਲੀ ਪੰਕਤੀ ਦੇ ਵਿੱਚ ਕਹਿੰਦੇ ਹਰ ਜਨ ਹਰ ਲਿਵ ਉਧਰੇ। ਉਧਾਰ ਕਿਹਨਾਂ ਦਾ ਹੋਇਆ? ਜਿਨ੍ਹਾਂ ਨੇ ਆਪਣੀ ਲਿਵ, ਆਪਣੀ ਸੁਰਤ, ਆਪਣੀ ਬਿਰਤੀ ਹਰੀ ਦੇ ਚਰਨਾਂ 'ਚ ਜੋੜ ਲਈ। ਹਰ ਜਨ ਉਹ ਹਰੀ ਜਨ, ਹਰ ਲਿਵ ਉਧਰੇ, ਜਿਨ੍ਹਾਂ ਦੀ ਸੁਰਤ ਇੱਕ ਨਾਲ ਜੁੜ ਗਈ, ਜਿਨ੍ਹਾਂ ਦੀ ਸੁਰਤ ਦਾ ਅਤੇ ਸ਼ਬਦ ਦਾ ਮਿਲਾਪ ਹੋ ਗਿਆ, ਉਹ ਇਸ ਸੰਸਾਰ 'ਚੋਂ ਤਰ ਗਏ, ਉਹਨਾਂ ਦਾ ਉਧਾਰ ਹੋ ਗਿਆ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨਾਨਕ ਸਦ ਬਲਿਹਾਰ, ਪੰਜਵਾਂ ਨਾਨਕ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਅਤੇ ਕੁਰਬਾਨ ਹਾਂ, ਹਮੇਸ਼ਾ ਬਲਿਹਾਰ ਕੁਰਬਾਨ ਜਾਣਾ, ਜਿਨ੍ਹਾਂ ਨੇ ਮਾਲਕ ਦੇ ਨਾਮ ਵਿੱਚ ਆਪਣੀ ਸੁਰਤ ਨੂੰ ਜੋੜਿਆ ਉਹਨਾਂ ਦਾ ਉਧਾਰ ਹੋ ਗਿਆ। ਪਾਵਨ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਅਨਕ ਪ੍ਰਕਾਰੀ ਮੋਹਿਆ ਬਹੁ ਬਿਦ ਇਹੋ ਸੰਸਾਰ, ਜਿਸ ਨੂੰ ਰੱਖੈ ਸੋ ਰਹੈ, ਸਮਰਤ ਪੁਰਖ ਅਪਾਰ। ਹਰ ਜਨ ਹਰ ਲਿਬ ਉਧਰੇ, ਨਾਨਕ ਸਦ ਬਲਿਹਾਰ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤਰੀਏ
ਕਰੀਏ।